हे मालक जी तेरे नाम विच इन्नी ताकत है कि तेरा नाम जमा दी मारा तो बचा लैंदा, क्योंकि अपना नाम जपाउण वाले अपना सत्कार कराउण वाले बड़े सी कांछी दे विच बैठे हुए, पर उस रब दा नाम जपाउण वाले कोई विरले सी। सतगुरु रविदास महाराज वर्गे, सतगुरु कबीर जी महाराज वर्गे आखो सतना उन्होंने उस मालक का नाम जपाया। दुनिया के लोगो पत्थरां दे बड़ियां मसाणियां दे पुजारी ना बनो, जे पुजारी बनना तो अकाल दे बनो। उस मालक का शुकराना करिया करो जिन्हें तुहानू साजिया है, जिन्हें तुहानू इस संसार विच भेजिया है, उहदा शुकराना करो। जिहड़ा जीव अकाल पुरख वाहिगुरु का उस दाते का शुकराना करता है ना, तो उत्ते सतसंग जी बड़ी मालक की कृपा होंदी है। एक एक ते होनी चाहीदी है। झाला राणी दे कन्नां विच आवाज पई ते झाला राणी हुक्म कीता कि मेरा रख रथ है ना जिहड़ा रोक दिओ। रथ रुक गया, रथ तो उतरी ते संगत विच बह गई। संगत इस गल्लों हैरान है कि गुरु रविदास महाराज जी ते बैठे है पर गल्लां किहदे नाल करदे है, क्योंकि उन्हां दी सुरत अकाल पुरख के चरणा नाल जुड़ी है, अकाल पुरख के चरणा नाल जुड़ी सुरत। सुरत उन्हां दी कदे टुट्टी नहीं, हमेशा जुड़ी हुई रहिंदी सी। अखो सतना उन्हां दी प्रेमा भगती तो खुश होके अकाल पुरख ने साक्षात आके दर्शन दिते। ये मैं नहीं कहिंदा, श्री गुरु अर्जन देव महाराज कहिंदे आखो सतना। रविदास ढवंता ढोर नीत तिन त्यागी माया, प्रगट होआ साध संग हर दर्शन पाया। गुरु रविदास महाराज जी ने प्रतख रब दे दर्शन किते है, प्रतख इन्ना नाम जपया। गुरु साहब जी कहिंदे रविदास ध्याए प्रभ अनूप, गुरु नानक देव गोविंद रूप। जिवें गुरु नानक पातशाह जी गोविंद दा रूप सी ना इस संसार विच आए हुए, कहिंदे रविदास जी ने भी अनेकां रूपां विच मालक नूं याद कीता, इन्ना नाम जपया। नाम जप जप के रविदास जी भी गोविंद दा ही रूप हो गए। आखो सतना वाहिगुरु। इन्ना सत्कार गुरुआं ने कीता गुरु रविदास महाराज जी दा, जिथे बाणी दर्ज कराई ना जदों, जिथे आपां पढ़दे आ जां सुणदे आ महला पहला, अगे राग लग जांदा कोई भी सोरठ है जां गोड़ी है जां होर राग है, क्योंकि सारी बाणी रागां विच है। महला पहला पहले पातशाह दी बाणी, महला दूजा दूजे गुरु गुरु अंगद देव महाराज जी दी बाणी, महला तीजा गुरु अमरदास महाराज जी दी बाणी। जिथे महाराज दी बाणी आई है उत्थे लिखिया बाणी श्री रविदास जी की। आखो सतना गुरुआं ने भी महापुरशां नूं गुरुआं नूं जी कह के बुलाया, सत्कार कीता। अजकल दे पर्दे ते है पर ओह गल्लां भुल गए। आखो सतना सत्कार करना भुल गए। बड़ा दुख लगदा उहनां नूं जदों किते गुरु रविदास महाराज जी दा नाम जां उहनां दा सत्कार हो जाए। ते सतसंग जी गुरु ग्रंथ साहिब महाराज कहिंदे है हर मन तन वसिया सोई, जय जयकार करै सब कोई। आखो सतना जिन्हां दे मन विच हरी परमेश्वर वस जांदा उहनां दी जय जयकार ते रहिंदी, दुनिया ते ही हुंदी रहिणी। दुनिया की कोई ताकत उस जय जयकार नूं रोक नहीं सकदी। आखो सतना इत्थे हुण संगतां बड़ियां होणियां, कई प्यार वाले कहिंदे आ शुक्र है रब्बा साडे पिंड विच इन्नी संगत आ रही है, नाम जपदे आ रहे है। ਕਈਆਂ ਦਾ ਉਦੇ ਢਿੱਡ ਦੁਖੀ ਜਾਂਦਾ। ਆਖੋ ਸਾਧਨਾ ਇੰਨੀ ਸੰਗਤ ਕਿ ਤੁਹਾਡਾ ਢਿੱਡ ਦੁਖਦਾ, ਆਉਂਦੀ ਤੇ ਸੰਗਤ ਆਪਣੇ ਗੁਰੂ ਦੇ ਘਰ ਹੈ ਕਿ ਸੰਗਤ ਨੇ ਗੁਰੂ ਕੋਲ ਹੀ ਆਉਣਾ, ਬੱਚਿਆਂ ਨੇ ਮਾਂ ਪਿਓ ਕੋਲ ਹੀ ਆਉਣਾ, ਤੇ ਸਾਡੇ ਤੇ ਭਾਈ ਪਿਓ ਹੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਸਾਡੇ ਤੇ ਉਹ ਦਾਦੇ ਪੜਦਾਦੇ ਹੈ, ਸਾਡੇ ਬਜ਼ੁਰਗ ਹੈ, ਸਾਡੇ ਗੁਰੂ ਹੈ, ਸਾਡਾ ਸਭ ਕੁਝ ਹੀ ਹੈ, ਅਸੀਂ ਤੇ ਉਹਨਾਂ ਦੇ ਘਰ ਆਉਣਾ ਹੀ ਆਉਣਾ ਹੈ। ਆਖੋ ਸਤਨਾਮ ਤੇ ਸਾਧਸੰਗ ਜੀ ਇਕੱਲਿਆਂ ਨੇ ਨਹੀਂ ਆਉਣਾ, ਨਾਲ ਹੋਰ ਵੀ ਲੈ ਕੇ ਆਇਆ ਕਰੋ, ਸੰਗਤਾਂ ਨੂੰ ਦਰਸ਼ਨ ਕਰਾਇਆ ਕਰੋ ਇਸ ਜਗ੍ਹਾ ਦੇ। ਭਾਗਾਂ ਵਾਲਿਆਂ ਨੂੰ ਦਰਸ਼ਨ ਹੁੰਦੇ ਆ, ਬਣਾਓ ਭਾਗ ਹੁਣ ਆਪਣੇ ਵੀ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਪ੍ਰੇਮਾ ਭਗਤੀ ਤੋਂ ਖੁਸ਼ ਹੋ ਕੇ ਸਾਕਸ਼ਾਤ ਪਾਰ ਬ੍ਰਹਮ ਨੇ ਦਰਸ਼ਨ ਦਿੱਤੇ। ਜਦੋਂ ਦਰਸ਼ਨ ਦਿੱਤੇ ਕਹਿਣ ਲੱਗੇ ਰਵਿਦਾਸ ਜੀ ਅਸੀਂ ਤੁਹਾਡੀ ਪ੍ਰੇਮਾ ਭਗਤੀ ਤੋਂ ਬਹੁਤ ਖੁਸ਼ ਹਾਂ। ਮਹਾਰਾਜ ਜੀ ਦੇ ਹੱਥ ਇੱਦਾਂ ਜੁੜ ਗਏ, ਨੇਤਰ ਬਰਾਗ ਨਾਲ ਭਰ ਗਏ, ਚਰਨਾਂ ਤੇ ਨਮਸਕਾਰ ਕੀਤੀ। ਬਹੁਤ ਜਨਮ ਵਿਛੜੇ ਥੇ ਮਾਧੋ ਇਹੋ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲੱਗ ਜੀਵੋ ਚਿਰ ਪਿਓ ਦਰਸ਼ਨ ਦੇਖੇ। ਬੜਾ ਚਿਰ ਹੋ ਗਿਆ ਜੀ ਦਰਸ਼ਨ ਦੇਖਿਆ ਨੂੰ,
महाराज इन्ने समय बाद दर्शन दिते कहिंदे रविदास जी तुसी मैनूं प्रेम बड़ा करदे हो, मैं तां तुहाडे कोल तुहानूं मिलण वास्ते आ जांदा, मैं तुहानूं प्रेम करदा, तुसी मैनूं इह दसो भई तुसी मैनूं किन्ना क प्रेम करदे हो। रविदास जी तुसी भी मैनूं प्रेम करदे हो। ते महाराज इक ते नेत्र बराग नाल भरे होए एक उसे समय अकाल पुरख सामने दर्शन दिते है, वह प्रेम भावना धुर की बाणी आई, धुर दरगाह तो बाणी आई, ते गुरु रविदास महाराज अपने पवित्र गले तो यह शब्द उच्चारण करते हैं। हाँ जी आओ सारी संगत बड़े प्यार नाल महाराज जी का यह शब्द सरवण करिए। संगत बैठी है बड़े प्यार नाल सुन रही है, संगत बड़े प्यार नाल सुन रही है। ते गुरु रविदास महाराज जी किहदे नाल गल्लां करदे है, इस गल्लों हैरान है कि महाराज गल्लां किहदे नाल करदे है। संगत बह के सुनदी है, झाला राणी दे कन्नां विच शब्द दी आवाज पई, ओह रथ रुकिया ते उतर के महाराज जी दे दर्शनां वल नूं आ रही है। ये शब्द अकाल पुरख ने जदों खुश हो के दर्शन दिते ते गुरु रविदास महाराज नूं पुछिया कि तुसीं मैनूं किन्ना क प्रेम करदे हो, ते गुरु रविदास महाराज जी ने यह शब्द फिर अपने पवित्र गले तो उच्चारण किया। हाँ जी जो तुम गिरवर तो हम मोरा, जो तुम चंद तो हम पे है चकोरा, माधवे तुम मन तोर हो तो हम नहीं तो रहे, तुम से ओ तोर कवन से ओ जो रहे रहाओ, जो तुम दीवरा तो हम बाती, जो तुम तीरथ तो हम जाती, साची प्रीत हम तुम से ओ जोरी, तुम से ओ जोर अवर संग तोरी, जह जह जाओ तहां तेरी सेवा, तुम सो ठाकुर और ना देवा, तुमरे भजन कट है जम फंसा, भगत हेत गावे रविदासा। तन श्री गुरु रविदास महाराज जी दे प्रेम तो उन्हां दी प्रेमा भगती तो खुश होके मालक ने दर्शन दिते पार ब्रह्म ने। कहन लगे रविदास जी तुसी मैनू किन्ना क प्रेम करदे हो, अच्छा ये दसो कि जे मैं पर्वत बन जावा पहाड़ बन जावा फिर तुसी मैनू किदां प्यार करोगे। ते गुरु रविदास महाराज जी ने यह फिर शब्द उच्चारण किया। हाँ जी जो तुम गिरवर तो हम मोरा, जो तुम चंद तो हम पे है चकोरा, जे रविदास जी मैं पहाड़ बन गया, जे मैं पहाड़ होवा पर्वत होवा गिरवर कहिंदे पहाड़ नूं, फिर तू मैनू किवें प्यार करेगा। ते गुरु रविदास महाराज जी कहिंदे जो तुम गिरवर तो हम मोरा, ए मेरे रब जी जे तू पहाड़ बन जावे ते मैं मोर बन के उत्थे वासा कर लवां, तेरे तो दूर कदे जावा ही ना, खो सतना मैं मोर बन के तेनू प्यार करांगा। जो तुम गिरवर तो हम मोरा ते मैं मोर जांगा जी, अच्छा जे मैं धरती ते रहा ही ना, जे मैं आकाश में चलिया जावा, जे मैं चंद्रमा बन जा, जे मैं चंद बन जा रविदास जी, फिर मैनू किवें प्यार करोगे। ते गुरु रविदास महाराज जी कहिंदे जो तुम चंद तो हम पे है चकोरा, मेरे रब जी जे तू चंद बन गया ते मैं तेरी चकोर बन जांगी, आखो सतना। प्रेम भावना है प्यारे, जिन प्रेम कियो तिन ही प्रभ पायो।
ਇਹ ਪ੍ਰੇਮ ਅਵਸਥਾ ਤਾਂ ਹੀ ਅੱਪੜਨਾ ਬਹੁਤ ਔਖਾ ਹੈ। ਪਰ ਸਾਨੂੰ ਮਾਣ ਹੈ ਆਪਣੇ ਰਹਿਬਰ 'ਤੇ। ਸ਼੍ਰੀ ਗੁਰੂ ਅਰਦਾਸ ਮਹਾਰਾਜ ਜੀ, ਉਹ ਦੁਨੀਆ ਰੱਬ ਨੂੰ ਲੱਭਦੀ ਏ, ਪਰ ਰੱਬ ਨੇ ਸਾਡੇ ਗੁਰੂ ਨੂੰ ਲੱਭਿਆ, ਕਿਉਂਕਿ ਮੈਨੂੰ ਪ੍ਰੇਮ ਕਰਦਾ ਕੋ ਸਤਨਾਮ। ਵਾਹਿਗੁਰੂ। ਪ੍ਰੇਮ ਅਵਸਥਾ, ਸੂਰਜ ਵੱਲ ਮੂੰਹ ਕਰੀਏ ਪਰਛਾਵਾਂ ਮਗਰ ਆਉਂਦਾ ਏ। ਜੇ ਦਿਲੋਂ ਇਸ ਮਨੋ ਇਸ ਰਸਤੇ ਤੇ ਚੱਲੀਏ ਨਾ, ਇਸ ਮਾਰਗ ਤੇ, ਤੇ ਰੱਬ ਵੀ ਮਗਰ ਹੀ ਮਗਰ ਆਉਂਦਾ ਕੋ ਸਤਨਾਮ। ਸਭ ਜਾਤਾਂ ਮਗਰ ਤੁਰ ਪੈਂਦੀਆਂ ਜੇ ਬੰਦਾ ਸਿੱਧਾ ਹੋ ਕੇ ਚੱਲੇ। ਸਿੱਧੀ ਜੀ ਗੱਲ ਜੀ ਦਾ ਮਨ ਰੱਬ ਵੱਲ ਨੂੰ ਸਿੱਧਾ, ਰੱਬ ਉਹਦੇ ਵੱਲ ਨੂੰ ਸਿੱਧਾ ਕੋ ਸਤਨਾਮ। ਵਾਹਿਗੁਰੂ। ਹਾਂਜੀ, ਸ੍ਰੀ ਗੁਰੂ ਅਰਦਾਸ ਮਹਾਰਾਜ ਜੀ ਅੱਗੇ ਵਚਨ ਕਰਦੇ ਆ। ਮਾਧਵੇ ਤੁਮ ਮਨ ਤੋ ਰਹੋ ਤੋ ਹਮ ਨਹੀਂ ਤੋ ਰਹੇ, ਤੁਮ ਸਿਉ ਤੋਰ ਕਵਨ ਸਿਉ ਜੋ ਰਹੇ ਰਹਾਉ। ਜਦੋਂ ਆਪਾਂ ਇਹ ਸ਼ਬਦ ਪੜ੍ਹਦੇ ਹਾਂ, ਬਾਣੀ ਵਿੱਚ ਦਰਸ਼ਨ ਕਰਦੇ ਹਾਂ, ਉੱਥੇ ਸ਼ਬਦ ਵਿੱਚ ਲਿਖਿਆ ਮਾਧਵੇ ਤੁਮ ਅਲੱਗ ਹੈ, ਨੰਨਾ ਅਲੱਗ ਹੈ, ਤੋਰੋ ਅਲੱਗ ਹੈ। ਇੱਦਾਂ ਪੜ੍ਹਦੇ ਨੇ ਕਈ ਪੜ੍ਹਨ ਵਾਲੇ, ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ। ਜੇ ਆਪਾਂ ਇਸ ਸ਼ਬਦ ਨੂੰ ਇੱਦਾਂ ਪੜ੍ਹੀਏ ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ, ਇੱਥੇ ਵਪਾਰ ਆ ਜਾਂਦਾ। ਇਹਦਾ ਮਤਲਬ ਕਿਆ ਬਣ ਜਾਂਦਾ ਵੀ ਤੂੰ ਮੇਰੇ ਨਾਲੋਂ ਨਾ ਤੋੜੀ ਅਤੇ ਮੈਂ ਤੇਰੇ ਨਾਲੋਂ ਨਹੀਂ ਤੋੜਦਾ, ਇਹ ਵਪਾਰ ਆ ਗਿਆ ਨਾ ਜੀ। ਇੱਥੇ ਗੱਲ ਚੱਲ ਰਹੀ ਹੈ ਪ੍ਰੇਮ ਦੀ, ਇਸ ਲਈ ਇਹ ਸੰਬੰਧਕ ਕਰਕੇ ਪਾਠ ਕਰਨਾ, ਤੁਮ ਤੇ ਨੰਨੇ ਨੂੰ ਇਕੱਠਿਆਂ ਜੋੜ ਦੇਣਾ। ਇੱਥੇ ਪੜ੍ਹਨਾ ਮਾਧਵੇ ਤੁਮਨ ਤੋਰੋ ਤੋਂ ਹਮ ਨਹੀਂ ਤੋਰੈ, ਹੇ ਮੇਰੇ ਰੱਬ ਜੀ ਤੇਰੇ ਵਿੱਚ ਐਡਾ ਵੱਡਾ ਗੁਣ ਹੈ, ਤੂੰ ਆਪਣੇ ਪਿਆਰਿਆਂ ਨਾਲ ਕਦੇ ਪ੍ਰੀਤ ਤੋੜਦਾ ਹੀ ਨਹੀਂ। ਆਖੋ ਸਤਨਾਮ। ਰੱਬ ਕਦੇ ਆਪਣੇ ਪਿਆਰਿਆਂ ਨਾਲ ਪ੍ਰੀਤ ਨਹੀਂ ਤੋੜਦਾ, ਇੱਕ ਵਾਰੀ ਉਹਦਾ ਜਿਹੜਾ ਹੋ ਜਾਂਦਾ। ਮਾਧਵੇ ਤੁਮਨ ਤੋਰੋ ਤੋਂ ਹਮ ਨਹੀਂ ਤੋਰੈ, ਕਿ ਮੈਂ ਤੇਰੇ ਵਰਗੇ ਦਾਤੇ ਨਾ ਦੱਸ ਕਿਵੇਂ ਪ੍ਰੀਤ ਤੋੜ ਸਕਦਾ। ਤੁਮ ਸਿਉ ਤੋਰ ਕਵਨ ਸਿਉ ਜੋਰ ਹੈ, ਇੱਕ ਛੇਲੇ ਮੈਂ ਮਨ ਵੀ ਲਵਾਂ ਕਿ ਮੈਂ ਤੇਰੇ ਨਾਲੋਂ ਪ੍ਰੀਤ ਤੋੜਨੀ ਹੈ, ਮੈਨੂੰ ਇਹ ਤੇ ਦੱਸ ਮੈਂ ਕਿੱਥੇ ਜੋੜ ਲਵਾਂ, ਤੇਰੇ ਤੋਂ ਵੱਡਾ ਤੇ ਦਾਤਾ ਇਸ ਦੁਨੀਆਂ ਤੇ ਕੋਈ ਹੈ ਹੀ ਨਹੀਂ। ਆਖੋ ਸਤਨਾਮ। ਤੁਮ ਸਿਉ ਤੋਰ ਕਵਨ ਸਿਉ ਜੋਰ ਹੈ, ਕਿੱਥੇ ਜੋੜ ਲਵਾਂ, ਤੇਰੇ ਤੋਂ ਵੱਡਾ ਕੋਈ ਨਹੀਂ ਹੈ। ਰਹਾਓ, ਵਿਸ਼ਰਾਮ ਦੇ ਕੇ ਅੱਗੇ ਸਤਿਗੁਰੂ ਜੀ ਵਚਨ ਕਰਦੇ ਆ ਜੀ। ਜੋ ਤੁਮ ਦੀਵ ਰਾਤੋ ਹਮ ਬਾਤੀ, ਜੋ ਤੁਮ ਤੀਰਥ ਤੋ ਹਮ ਜਾਤੀ। ਹੇ ਮੇਰੇ ਰੱਬ ਜੀ, ਮੈਂ ਤੁਹਾਨੂੰ ਬਹੁਤ ਪ੍ਰੇਮ ਕਰਦਾ ਜੀ। ਜੋ ਤੁਮ ਦੀਵਰਾ ਤੋ ਹਮ ਬਾਤੀ, ਜੇ ਤੁਸੀਂ ਦੀਵਾ ਹੋਵੋ ਨਾ, ਜਿਵੇਂ ਬੱਤੀ ਉਹਨੂੰ ਅੱਗ ਲਾਉਂਦੇ ਹਾਂ ਦੀਵੇ ਦਾ ਸ਼ਿੰਗਾਰ ਬਣ ਜਾਂਦੀ, ਬੱਤੀ ਆਪਣੇ ਆਪ ਨੂੰ ਜਾਲ ਕੇ ਦੀਵੇ ਦਾ ਸ਼ਿੰਗਾਰ ਬਣ ਜਾਂਦੀ, ਉਹਨੂੰ ਆਪਣਾ ਆਪ ਸਮਰਪਿਤ ਕਰ ਦਿੰਦੀ। ਹੇ ਮੇਰੇ ਰੱਬ ਜੀ, ਜੇ ਤੁਸੀਂ ਦੀਵਾ ਹੋਵੋ ਤੇ ਮੈਂ ਵਿੱਚ ਬੱਤੀ ਬਣ ਕੇ ਆਪਣੇ ਆਪ ਨੂੰ ਤੁਹਾਨੂੰ ਸਮਰਪਿਤ ਕਰਦੇ ਹਾਂ। ਆਖੋ ਸਤਨਾਮ। ਇਹ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦਾ ਸ਼ਬਦ ਹੈ, ਧਾਰਨਾ ਦੇ ਰੂਪ ਵਿੱਚ ਸਾਰੀ ਸੰਗਤ ਗੱਜ ਕੇ ਪੜਿਓ, ਤੇ ਨਾਲ ਫਿਰ ਮੈਂ ਅੱਗੇ ਇਤਿਹਾਸ ਨੂੰ ਵੀ ਤੋਰਾਂ। ਪਹਿਲੇ ਹਿੱਸੇ ਵਿੱਚ ਦਾਸ, ਫਿਰ ਸਾਰੇ ਭਾਈ, ਤੀਜੇ ਹਿੱਸੇ ਵਿੱਚ ਸਾਰੀਆਂ ਭੈਣਾਂ ਗੱਜ ਕੇ ਬੋਲਿਓ। ਸੋਹਣਾ, ਰੋਜ਼ ਮੈਂ ਬੇਨਤੀ ਕੀਤੀ ਸੀ ਵੀ ਆਹ ਸਮਾਂ ਨਹੀਂ ਮਿਲਣਾ। ਆਖੋ ਸਤਨਾਮ। ਵਾਹਿਗੁਰੂ। ਤੇ ਮਹਾਰਾਜ ਜੀ ਦੇ ਪਿਆਰ ਵਿੱਚ ਆਓ ਰਲ ਮਿਲ ਕੇ। ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਦਾਤਾ ਜੀ, ਬੱਤੀ ਬਣ ਕੇ ਬੜਾ ਮੈਂ ਵਿੱਚ ਤੇਰੇ, ਜੇ ਤੂੰ ਹੋਵੇਂ ਦੀਵਾ ਮਾਲਕਾ, ਬੱਤੀ ਬਣ ਕੇ ਬੜਾ ਮੈਂ ਵਿੱਚ ਤੇਰੇ, ਜੇ ਤੂੰ ਹੋਵੇਂ ਦੀਵਾ ਮਾਲਕਾ, ਬੱਤੀ ਬਣ ਕੇ ਬੜਾ ਮੈਂ ਵਿੱਚ ਤੇਰੇ, ਜੇ ਤੂੰ ਹੋਵੇਂ ਦੀਵਾ ਮਾਲਕਾ, ਬੱਤੀ ਬਣ ਕੇ ਬੜਾ ਵਿੱਚ ਤੇਰੇ, ਬਣ ਕੇ ਬੜਾ ਮੈਂ ਵਿੱਚ ਤੇਰੇ। ਦੇਖੋ ਭੈਣੋ, ਇੱਕ ਮਿੰਟ ਧਿਆਨ ਦਿਓ, ਪਿੰਡਾਂ ਚ ਵਿਆਹ ਹੁੰਦੇ ਆ ਨਾ, ਜਦੋਂ ਭੈਣਾਂ ਇੰਨੀ ਉੱਚੀ ਗੀਤ ਗਾਉਂਦੀ ਆ ਕਿ ਨਾਲ ਦੇ ਪਿੰਡ ਤੇ ਉਦੇ ਹੀ ਸੁਣ ਜਾਂਦਾ ਵੀ ਅੱਜ ਵਿਆਹ ਹੈ, ਦੂਰ ਬੈਠੇ ਹੀ ਆਵਾਜ਼ ਦਾ ਪਤਾ ਲੱਗ ਜਾਂਦਾ ਤੇ ਪਿੰਡ ਵਿੱਚ ਵਿਆਹ ਹੈ। ਜਦੋਂ ਗੁਰੂ ਦੇ ਘਰ ਆਈਏ ਨਾ,
ਅੱਜ ਇਹ ਵੀ ਵਿਆਹ ਦੀ ਤਰ੍ਹਾਂ ਰੌਣਕਾਂ ਲੱਗੀਆਂ ਹੋਈਆਂ ਕੋ ਸਤਨਾਮ ਵਾਹਿਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਜੁੜ ਕੇ ਬੈਠੇ ਆ ਪੈਰਾਂ ਤੇ ਚੱਲ ਕੇ ਆਏ ਆ ਉਹ ਪੈਰ ਚਰਨ ਬਣ ਗਏ ਸਤਕਾਰ ਹੋ ਗਿਆ ਹੱਥ ਜੁੜ ਗਏ ਗੁਰੂ ਸਾਹਿਬ ਦੇ ਚਰਨਾਂ 'ਚ ਹੱਥ ਪਵਿੱਤਰ ਸੀਸ ਝੋਗਿਆ ਸੀਸ ਪਵਿੱਤਰ ਅੱਖਾਂ ਨਾਲ ਗੁਰੂ ਦੇ ਦਰਸ਼ਨ ਕੀਤੇ ਸੰਗਤ ਦੇ ਦਰਸ਼ਨ ਕੀਤੇ ਅੱਖਾਂ ਪਵਿੱਤਰ ਕੰਨਾਂ ਨਾਲ ਗੁਰੂ ਦੀ ਬਾਣੀ ਸੁਣਦੇ ਆ ਕੰਨ ਪਵਿੱਤਰ ਰਸਨਾ ਤੋਂ ਬੋਲਾਂਗੇ ਰਸਨਾ ਵੀ ਪਵਿੱਤਰ ਆਖੋ ਸਤਨਾਮ ਜਦੋਂ ਵਿਆਹੜੇ ਗੀਤ ਗਾਣ ਵਿੱਚ ਸੰਗਣੀਏ ਤੇ ਗੁਰੂ ਦੇ ਗੀਤ ਫਿਰ ਕਾਹਨੂੰ ਸੰਗੀਏ ਨਾਲੇ ਇਹ ਗੀਤ ਨਹੀਂ ਹੈ ਲੋਕ ਜਾਣੈ ਇਹੋ ਗੀਤ ਹੈ ਇਹ ਤੋਂ ਬ੍ਰਹਮ ਵਿਚਾਰ ਜਦੋਂ ਕਿਤੇ ਪਿਆਰ ਨਾਲ ਬਾਣੀ ਨੂੰ ਪੜ੍ਹਦੇ ਆ ਨਾ ਨਰੋਲ ਕੀਰਤਨ ਵਿੱਚ ਕਹਿੰਦੇ ਬੜਾ ਸੋਹਣਾ ਭਾਈ ਗੀਤ ਗਾਉਂਦਾ ਇਹ ਤੇ ਗੀਤ ਨਹੀਂ ਇਹ ਬ੍ਰਹਮ ਦੀ ਵਿਚਾਰ ਹੈ ਆਓ ਗੁਰੂ ਸਾਹਿਬ ਜੀ ਸਾਨੂੰ ਇਹ ਦੱਸ ਕੇ ਗਏ ਭੈਣੋ ਗੱਜ ਕੇ ਬੜੇ ਛੇਤੀ ਸਪੂਰਨ ਤਾਂ ਹੀ ਕਰ ਦੇਣੀ ਕਿਉਂਕਿ ਦਿਨੇ ਫਿਰ ਆਸਾ ਜੀ ਦੀ ਵਾਰ ਦਾ ਕੀਰਤਨ ਵੀ ਗੁਰੂ ਘਰ ਵਿੱਚ ਕਰਨਾ ਸਾਰੀ ਸੰਗਤ ਗੱਜ ਕੇ ਪੜਿਓ ਪਿਆਰੇ ਜੀ ਜੇ ਤੂੰ ਹੋਵੇ ਦੀਵਾ ਮਾਲ ਬੈਠਾ ਜੀ ਜੇ ਤੂੰ ਹੋਵੇ ਦੀਵਾ ਮਾਲ ਪਿਆਰੇ ਜੀ ਹੋਵੇ ਦੀਵਾ ਮਾਲ ਪਿਆਰਿਆ ਦੀਵਾ ਮਾਲ ਜੇ ਤੂੰ ਹੋਵੇ ਵਾਹ ਵਾਹ ਦੀਵਾ ਮਾਲ ਬੱਤੀ ਬਾਰੇ ਬੜਾ ਮਾਂ ਵਿੱਚ ਦੀਵਰਾ ਤਾਉ ਹਮ ਬਾਤੀ ਤੇ ਮੈਂ ਬੱਤੀ ਬਣ ਕੇ ਜੀ ਆਪਣੇ ਆਪ ਨੂੰ ਤੁਹਾਨੂੰ ਸਮਰਪਿਤ ਕਰਦੇ ਹਾਂ ਜੋ ਤੁਮ ਤੀਰਥ ਤਾਉ ਹਮ ਜਾਤੀ ਮੇਰੇ ਰੱਬ ਜੀ ਜੇ ਤੁਸੀਂ ਤੀਰਥ ਸਥਾਨ ਹੋਵੋ ਤੇ ਮੈਂ ਯਾਤਰੀ ਬਣ ਕੇ ਯਾਤਰਾ ਦੇ ਬਹਾਨੇ ਤੁਹਾਡੇ ਕੋਲ ਆ ਜਾ ਜਿੱਦਾਂ ਅੱਜ ਅਸੀਂ ਆ ਕੇ ਬੈਠੇ ਹਾਂ ਕੋ ਸਤਨਾਮ ਯਾਤਰਾ ਦੇ ਬਹਾਨੇ ਆ ਗਏ ਤੇ ਜਾ ਕੇ ਗੁਰੂ ਨੂੰ ਮਿਲਾਂਗੇ ਮਹਾਰਾਜ ਦੇ ਦਰਸ਼ਨ ਕਰਾਂਗੇ ਉਹ ਥਾਂ ਨੂੰ ਉਹ ਧਰਤੀ ਨੂੰ ਮੱਥਾ ਟੇਕਾਂਗੇ ਜਿੱਥੇ ਮੇਰੇ ਗੁਰੂ ਪਿਤਾ ਦੇ ਚਰਨ ਪਏ ਆਖੋ ਸਤਨਾਮ ਸ਼ਰਧਾ ਹੁੰਦੀ ਨਾ ਮਨ ਅੰਦਰ ਪ੍ਰੇਮ ਹੁੰਦਾ ਨਾ ਤੇ ਸਾਧ ਸਿੰਘ ਜੀ ਇਹ ਜਿੱਦਣ ਪ੍ਰੇਮ ਬਣ ਗਿਆ ਨਾ ਗੁਰੂ ਨਾਲ ਉਦਣ ਗੁਰੂ ਤੇਰਾ ਹੋ ਜਾਣਾ ਆਖੋ ਸਤਨਾਮ ਜਿਨ ਪ੍ਰੇਮ ਕੀ ਉਹ ਤਿੰਨ ਹੀ ਪ੍ਰਭ ਪਾਇਓ ਇਹ ਪ੍ਰੇਮ ਦਾ ਮਾਰਗ ਹੈ ਇਹ ਪ੍ਰੇਮ ਦੀ ਗੱਲ ਚੱਲ ਰਹੀ ਹੈ ਤੇ ਸੁਣਦੇ ਵੀ ਬੜੇ ਉਹ ਹੈ ਜਿਨ੍ਹਾਂ ਦਾ ਪਿਆਰ ਬਣ ਚੁੱਕਾ ਆਖੋ ਸਤਨਾਮ ਸੰਗਤ ਵਿੱਚ ਬੈਠਣ ਵਾਲਿਆਂ ਦਾ ਪਤਾ ਲੱਗ ਜਾਂਦਾ ਇਹ ਸਤਸੰਗੀ ਰੂਹਾਂ ਬੈਠੀਆਂ ਕਈਆਂ ਦਾ ਸੁਭਾਅ ਹੁੰਦਾ ਕੌਣ ਆਇਆ ਕਿੱਧਰ ਗਿਆ ਬਾਹੂ ਉਹਨਾਂ ਦੀ ਏਦਾਂ ਹੀ ਗਰਦਣੀ ਘੁੰਮੀ ਜਾਂਦੀ ਹੈ ਨਾ ਭਾਈ ਸੰਗਤ ਵਿੱਚ ਆ ਕੇ ਨਾ ਬੜੇ ਪਿਆਰ ਨਾਲ ਬੈਠੀਏ ਬਹੁਤ ਪਿਆਰ ਵਾਲੀਆਂ ਰੂਹਾਂ ਬੈਠੀਆਂ ਬੜਾ ਮਨ ਨੂੰ ਚੰਗਾ ਲੱਗਦਾ ਕਿਉਂਕਿ ਕੀਰਤਨ ਕਰਨ ਦਾ ਆਨੰਦ ਵੀ ਤਾਂ ਹੀ ਆਉਂਦਾ ਜਦੋਂ ਸੰਗਤ ਪਿਆਰ ਨਾਲ ਸੁਣ ਰਹੀ ਹੋਵੇ ਗੱਲ ਤੇ ਪ੍ਰੇਮ ਦੀ ਹੈ ਜੇ ਪ੍ਰੇਮ ਹੀ ਨਹੀਂ ਹੈ ਬਣਿਆ ਤੇ ਸਾਧ ਸੰਗਤ ਜੀ ਫਿਰ ਕੁਝ ਵੀ ਨਹੀਂ ਬਣਿਆ ਆਖੋ ਸਤਨਾਮ ਪ੍ਰੇਮ ਬਣਾਈਏ ਜੇ ਤੁਸੀਂ ਤੀਰਥ ਸਥਾਨ ਹੋਵੋ ਮੈਂ ਯਾਤਰਾ ਦੇ ਬਹਾਨੇ ਜੀ ਯਾਤਰੀ ਬਣ ਕੇ ਤੁਹਾਡੇ ਕੋਲ ਆ ਜਾ ਮਹਾਰਾਜ ਜੀ ਮੈਂ ਤੁਹਾਨੂੰ ਇੰਨਾ ਪ੍ਰੇਮ ਕਰਦਾ ਅੱਗੇ ਗੁਰੂ ਰਵਿਦਾਸ ਮਹਾਰਾਜ ਜੀ ਵਚਨ ਕਰਦੇ ਆ ਜੀ ਸੱਚੀ ਪ੍ਰੀਤ ਹਮ ਤੁਮ ਸਿਉ ਜੋਰੀ ਤੁਮ ਸਿਉ ਜੋਰ ਅਵਰ ਸੰਗ ਤੋਰੀ ਮੇਰੇ ਰੱਬ ਜੀ ਗੱਲ ਇੱਥੇ ਮੁੱਕਦੀ ਹੈ ਕਿ ਮੈਂ ਸੱਚਾ ਪਿਆਰ ਤੁਹਾਨੂੰ ਕਰਦਾ ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ ਕਿਸੇ ਲਾਲਚ ਕਰਕੇ ਨਹੀਂ ਮੈਂ ਤੇਰੇ ਨਾਲ ਪਿਆਰ ਕਰਦਾ ਤੁਮ ਸਿਉ ਜੋਰ